तो पहुंच गए जी आप DFO ਤੇ ਕ੍ਰੇਜ਼ੀ ਆਪਣਾ ਵਾਲਟ ਗੱਡੀ 'ਚ ਭੁੱਲ ਆਇਆ ਤੇ ਉਹ ਲੈਣ ਗਿਆ ਤੇ ਮੈਨੂੰ ਕਹਿੰਦਾ ਤੂੰ ਐਂਟਰੈਂਸ ਤੇ ਵੇਟ ਕਰ ਸੋ ਆਮ ਜਸਟ ਵੇਟਿੰਗ ਫॉर ਹਿਮ ਟੂ ਕਮ ਐਂਡ ਦੈਨ ਵੀਲ ਗੋ ਉਹ ਆ ਰਿਹਾ ਵਾ ਚਲੋ ਮਿਲ ਗਿਆ ਇਹ ਬੰਦਾ ਭੁੱਲ ਗਿਆ ਸੀ ਆਪਣਾ ਕੀਮਤੀ ਕੀ ਹੋਇਆ ਕੀ ਹੋਇਆ ਨਹੀਂ ਮੈਂ ਕੰਮ ਘਰੇ ਸਾਰੇ ਛੱਡ ਕੇ ਅੱਛਾ ਉਹ ਤਾਂ ਠੀਕ ਹੈ ਨਾਈਕੀ ਦੇ ਸ਼ੋਰੂਮ ਦੇ ਅੱਗੇ ਲਾਈਨ ਲੱਗੀ ਹੋਈ ਹੈ ਤੇ ਆਪਾਂ ਦੁਬਾਰਾ ਜਾਣਾ ਹੈ ਨਾ ਐਡੀ ਇੱਥੇ ਵੀ ਲਾਈਨ ਆ ਯੈਸ ਚਲੋ ਆਪਾਂ ਪਹਿਲੇ ਐਡੀਡਾਸ ਦੇ ਸ਼ੋਰੂਮ ਜਾਂਦੇ ਆ What? No, actually we hate Adidas. That's my personal choice. What? Happy ne da gaya? ਕੀ I hate Adidas. I hate Adidas ਮੈਂ ਕਹਿੰਦਾ That's my personal ਨਹੀਂ ਮੈਂ ਨਹੀਂ ਕਹਿੰਦਾ happy ਨੇ ਗਿਆ ਪਸੰਦ ਆ Adidas ਪਰ ਉਹਨੇ ਪਸੰਦ ਨਹੀਂ ਹੈਗੇ ਜਿੰਨੇ ਹੋਣੇ ਚਾਹੀਦੇ ਸਾਰਿਆਂ ਨੂੰ ਜਿੱਦਾਂ ਸਾਰਿਆਂ ਨੂੰ ਪਸੰਦ ਆਉਂਦੇ ਮੈਨੂੰ ਨਾਈਕੀ ਪਸੰਦ ਮੈਨੂੰ ਆਹ ਸ਼ੂਜ਼ ਪਸੰਦ ਨੇ but only if I have that fitness standard. You know, ਆਪਾਂ ਫੁੱਟਬਾਲ ਖੇਡਣਾ ਤਾਂ ਹੀ ਤਾਂ ਕਹਿ ਰਿਹਾ भाभी जी देखने लगे ने अपने लिए कुछ शूज की करा मेरा भरा ही इदा दा ही भाभी जी लुकिंग फॉर समथिंग चल अभी ਹੁਣ ਤਾਂ ਇਹ ਤੇਰੇ ਚਿੱਟੇ ਮੁੰਡੇ ਚਲੇ ਜਾਣਗੇ ਉਹ ਇਧਰ भाभी जी शूज लेके आए वीरा कहता नहीं ये पिंक कलर है भाभी कहते नहीं पीच है That's appealing. ਤੈਨੂੰ ਵਧੀਆ ਲੱਗੀ ਪਸੰਦ ਆਈ ਮੈਂ ਜਦੋਂ ਲੈਣਾ ਚਾਹੁੰਦੀ ਸੀ ਨਾ ਮੈਂ ਛੋਟਾ ਓਵਰਸਾਈਜ਼ ਹੋਏਗਾ ਅਬੇ ਲੈ ਲੈ ਨਾ what if they don't have the size That's the problem here ਇਹ ਸਾਈਜ਼ ਨਹੀਂ ਮਿਲਣਾ ਬੰਦੇ ਵਾਲਿਆਂ ਚੋਂ ਲੈ ਲੈਣੇ ਵਧੀਆ ਰਵਾਂਗੇ ਉਹ ਲੇਡੀ ਜੈਂਟਸ ਨਾਲ ਚੱਲਦੇ ਉੱਥੇ ਮਿਲ ਇਸ ਕਰਕੇ ਮੈਂ DFO ਨਹੀਂ ਆਉਂਦਾ ਵੀਰਾ ਵੀ ਅੱਜ ਪਹਿਲੀ ਵਾਰ DFO ਆਇਆ ਮੈਂ ਵੀ ਸਾਡਾ ਦੋਨਾਂ ਦਾ ਡੈਬਿਊ ਯੂ ਨਾਟ ਗੋਇੰਗ ਗੁੱਡ ਮਾਈਕ ਇੱਥੇ ਇਦਾਂ ਹੀ ਆਪ ਹੀ ਲੈ ਕੇ ਜਾਣਾ ਪੈਂਦਾ ਮੁੰਡਾ ਲੈ ਕੇ ਗਿਆ ਉਹ रुको मैं ਕਰਨ ਦੇ सॉरी गौरव भाजी अंगद ਨੂੰ ਲੈ ਕੇ ਘੁੰਮ ਰਹੇ हैं ਨਾਲ डांस कर रहे हैं चलो ਤੁਸੀਂ भाभी जी ਨੂੰ ਕਰਾ ਸ਼ਕ ਇੱਕ ਮਿੰਟ ਹੁਣ ਇਹਨਾਂ ਹੈਪੀ ਦੇ ਜੁੱਤੀਆਂ ਪੈ ਕੇ ਹਟੀਆਂ ਖੁੰਝੇ 'ਚ ਜਾ ਕੇ ਅੰਗਦ ਸੁੱਤਾ ਪਿਆ ਇੱਕ ਵਾਰੀ ਫਿਰ ਲੈ ਗਈ ਗੁਰਪ੍ਰੀਤ ਹੈਪੀ ਨੂੰ ਉਹਦੇ ਪੈਰੀਆਂ ਉਹ ਸੀਗੇ ਉੱਥੇ ਜੇ ਦਿਖਦੇ ਨੇ ਉਹ ਸੀਗਾ ਅਤੇ ਦੇਖੋ ਮੂੰਹ ਲਟਕਿਆ ਪਿਆ ਵਿਚਾਰਿਆਂ ਦਾ ਭਾਜੀ ਨੂੰ ਕੁਝ ਪਸੰਦ ਨਹੀਂ ਆ ਰਿਹਾ ਇੱਥੇ ਭਾਜੀ ਹੁਣੀ ਨੇ ਹੁਣ ਇੱਕ ਬੰਦੇ ਨੂੰ ਪੁੱਛਿਆ ਸਾਈਜ਼ ਬਾਰੇ ਕਿ ਇਸ 'ਚ ਵੱਡਾ ਸਾਈਜ਼ ਹੈਗਾ ਕਿ ਨਹੀਂ ਹੁਣ ਉਹ ਸ਼ਾਇਦ ਦੇਖ ਕੇ ਦੱਸੇਗਾ ਕਾਹਦਾ ਇਹ DFO ਇੱਥੇ ਸਾਈਜ਼ ਨਹੀਂ ਮਿਲਦੇ ਹੈਗੀਆਂ ਕੀ ਪੈ ਗਈਆਂ ਜੁੱਤੀਆਂ ਕਿੱਥੇ ਪੈ ਗਈਆਂ ਜੁੱਤੀਆਂ ਮਿਲਣ ਨਹੀਂ ਦੀਆਂ ਪਈਆਂ ਤਾਂ ਹੀ ਤਾਂ ਲੱਭ ਨਹੀਂ ਰਹੀ ਪੈਣੀ ਨਹੀਂ ਮਿਲ ਗਈ ਨਹੀਂ 9 ਨੰਬਰ ਨਹੀਂ ਆਇਆ ਯਾਰ ਤਾਂ ਕਿਦਾਂ ਇੰਨੇ ਜੱਦੋ ਜਹਿਦ ਬਾਅਦ ਵੀ ਨਹੀਂ ਮਿਲਿਆ ਆ ਤੂੰ ਭਾਬੀ ਜੀ ਕੁਆਇਟ ਡਿਸਅਪਾਇੰਟਡ ਕਿਉਂਕਿ ਉਹਨਾਂ ਨੂੰ ਉਹਨਾਂ ਦੀ ਪਸੰਦ ਦੇ ਸ਼ੂਜ਼ ਨਹੀਂ ਮਿਲੇ So eventually Happy didn't get the shoe. ਜੁੱਤੀਆਂ ਤੋਂ ਬਚ ਗਿਆ ਹੈਗਾ I mean ਜੁੱਤੇ ਬਚ ਗਏ
नहीं सिमरन बुला रही है हु इज सिमरन और देवी और सजनों आपको कितने बार बताया जया जी ही सिमरन आए जया जी ही सिमरन भाभी जी ਤਾਂ ਹੁਣ ਅੰਗਦ ਉੱਠ ਗਿਆ ਹੈ ਇਹ ਮੇਰੇ ਨਾਲ ਪੰਗੇ ਲੈ ਰਿਹਾ ਹੈ No Angad behave yourself Angad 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 what's going on ਇਹਨੂੰ ਪਤਾ ਹੈ ਕਿ ਆਪਾਂ ਵੀਡੀਓਗ੍ਰਾਫੀ ਕਰ ਰਹੇ ਹਾਂ ਤਾਂ ਜ਼ਿਆਦਾ ਸ਼ੈਤਾਨ ਹੈ ਨੋ ਅੰਗਦ ਅੰਗਦ Angad, where are you going? Stop. ਕੀ ਕਰ ਰਹੇ ਹੋ ਤੁਸੀਂ ਦੋਨੋਂ ਕੁਝ ਪਸੰਦ ਆਇਆ यस What? ਕਿੱਦਾਂ ਦੇ ਕਹਿੰਦਾ ਪਸੰਦ ਆ ਗਈ ਫਿਰ ਮੰਨਦੀ ਨਹੀਂ ਜਿਹੜੀ ਮੰਨ ਕੇ ਪਸੰਦ ਨਹੀਂ ਸੀ ਉਹ ਪਿੱਛੇ ਦੇਖੋ ਉਧਰ ਦੇਖੋ ਉਹਨੂੰ ਫੜਿਓ ਉਹਦੀ ਮੌਜ ਲੱਗੀ ਹੋਈ ਹੈ ਉਹ ਕਿਸੇ ਦੇ ਹੱਥ ਨਹੀਂ ਆ ਰਿਹਾ ਉਹ ਭੱਜਿਆ ਜਾ ਰਿਹਾ ਆਪਣੇ ਆਪ ਹੀ Where are you going now? Here. No. ਸੇ ਟਲਿਆ ਨਹੀਂ ਪ੍ਰੀਤ ਲਈ ਤੇ ਅੰਗਦ ਲਈ ਸ਼ੂ ਲਿਆਇਆ ਆਜਾ ਆਜਾ ਤੈਨੂੰ ਕੋਈ ਨਹੀਂ ਦੇਦਾ ਟਲਿਆ ਨਹੀਂ ਨਾ ਤੂੰ ਕੀ ਕਰ ਰਿਹਾ ਸ਼ਾਪਿੰਗਾਂ ਕੀਤੀਆਂ ਨੇ FUKRI ਕਰ ਰਿਹਾ What? SHOWOFF That's what I said in FUKRI ਉਹ ਵੀ ਆ ਗਈ ਪ੍ਰੀਤ ਵੀ ਆ ਗਈ High time to go to Peter Alexander. Let's go then Where is it? ਤੂੰ ਸਰਚ ਵੀ ਕੀਤਾ ਸੀ ਪ੍ਰੀਤ ਨੂੰ ਕਾਲੀ ਬੜੀ ਹੈ ਪੀਟਰ ਅਲੈਗਜ਼ੈਂਡਰ ਵੜ ਗਈ ਹੈ ਜਾ ਕੇ ਉਹ ਰੋਕ ਲਿਆ ਉਹਨੂੰ ਵੇਟਿੰਗ ਐਂਡ ਵੇਟਿੰਗ ਬਹੁਤ ਤਗੜੀ ਮੋੜਤੇ ਹੋਏ ਸਟ੍ਰੋਲਰ ਹੀ ਜਵਾਬ ਲਈ ਲਿਆ ਸੀਗਾ ਪਰ ਹੀ ਸਮਾਨ ਭਰ ਕੇ ਉਹਨੂੰ ਫੜਾਇਆ ਹੋਇਆ ਕਰੇਜ਼ ਸ਼ਾਪਿੰਗਸ ਡਨ ਹੋ ਰਹੀ ਹੈ ਜੀ ਵੀ ਇਹ ਦਿਖਾਓ ਸ਼ਾਪਿੰਗ ਸਾਰਾ ਹੀ full। ਰੱਖਿਆ ਸੀ ਨਿਆਣੇ ਵਾਸਤੇ ਨਿਆਣੇ ਦੇ ਗਾਹ ਪਾ ਐਨੀਵੇ ਅਜੇ ਵੀ ਚੱਲ ਰਹੀ ਹੈ ਹੋਰ ਜਦ ਤੱਕ ਸ਼ਾਪਿੰਗ ਆਸ਼ੂ ਤੇ ਉਹ ਆ ਗਏ। ਮਾਲ ਬੰਦ ਨਹੀਂ ਹੁੰਦਾ ਬਾਈ ਉਹ ਸਾਹਮਣੇ ਖੜਾ ਉਹ ਵੀ ਆਪਣੀ ਘਰ ਵਾਲੀ ਦੀ ਜਾਂ ਗਰਲਫ੍ਰੈਂਡ ਦੀ ਵੇਟ ਕਰ ਰਿਹਾ ਬਾਈ ਆ ਬੈਠਾ ਆਹ ਤਾਂ ਵਿਚਾਰਾ ਡੇਰੇ ਲਾ ਕੇ ਬਹਿ ਗਿਆ ਕਹਿੰਦਾ ਹੈ ਨਹੀਂ ਹੁੰਦੀ ਤੇ ਇੱਕ ਆ ਬਾਈ ਵੀ ਬੈਠਾ ਹੋਇਆ ਹੈ ਤੇ ਇੱਕ ਮੈਂ ਵੀ ਵੇਟ ਕਰ ਰਿਹਾ ਆਪਣੀ ਘਰ ਵਾਲੀ ਦੀ ਸਾਰਿਆਂ ਦੀ ਲਾਈਫ ਸੇਮ ਹੀ ਹੁੰਦੀ ਮੈਨੂੰ ਦੀ ਸੋ ਫਾਈਨਲੀ ਅਸੀਂ ਬਾਹਰ ਆ ਗਏ DFO ਤੋਂ I have had done so much shopping today. ਚਲੋ Feeling ਚਲੋ so ਫਿਰ good now. ਉਹ ਕਿੱਥੇ ਰਹਿ ਗਿਆ ਆਜੋ ਸਰ ਜੀ ਆਜੋ ਆਜੋ ਕੋਈ ਨਹੀਂ ਹੈਗਾ ਆਜੋ ਆਜੋ खिलारे ना बैन किसी चीज़ दे आराम से पीछे देख के आगे देख के चलो चलो साइड पे देख के थले देख के चलो चलो चलो
ਟੈਨ ਟੈਨ ਓਏ ਰੜ ਗਈ ਆਟੋਮੈਟਿਕ ਹੈ GPS ਸਿਗਨਲ ਚਲੋ ਲੈਟਸ ਗੋ ਜੀਵ ਦੇ ਤੂੰ ਤੱਕੜ ਕੇ ਯਾਰ ਆ ਲੈਣੀ ਹੈ ਆ ਦੇਗਾ ਯਾਰ ਆ ਲੈਣੀ ਚੀਜ਼ ਬਾਕੀ ਆ ਲੈਣੀ ਐਡੀ ਚੌੜੀ ਹੈ ਬੀਸਟੀ ਹੈ bro ਸੋ ਇਹ ਸੀ ਅੱਜ ਦਾ ਵਲੌਗ ਲੇਡੀਜ਼ ਦੀ ਸ਼ਾਪਿੰਗ ਹੋ ਗਈ ਦੇ ਸੇਮ ਪ੍ਰੀਟੀ ਹੈਪੀ ਨਹੀਂ ਤੇਰੀ ਗੱਲ ਨਹੀਂ ਕਰ ਰਿਹਾ ਲੇਡੀਜ਼ ਦੀ ਗੱਲ ਉਹੀ ਕਹਿ ਰਿਹਾ ਹੈਪੀ ਓਕੇ ਸੋ ਉਹਦੇ ਖੁਸ਼ ਲੱਗ ਰਹੀਆਂ ਨੇ ਕਹਿਣ ਤੇ ਆ ਰਿਹਾ ਵੀ ਹਾਂ ਦੇ ਆਰ ਸੈਟੀਸਫਾਈਡ ਹੋਪਫੁਲੀ ਸਾਨੂੰ ਵਧੀਆ ਰੋਟੀ ਮਿਲ ਜੂਗੀ ਅੱਜ ਚਲੋ ਫਿਰ ਮਿਲਦੇ ਆ ਤੁਹਾਨੂੰ ਅਸੀਂ ਅਗਲੇ ਵਲੌਗ 'ਚ ਟਿਲ ਦੈਨ ਹੈਵ ਏ ਗੁੱਡ ਕਾਫੀ ਕਾਫੀ